ਹੈਮੀ ਲੋਕੀ ਕੰਮ ਨੂੰ ਅੱਗੇ ਲਾਉਂਦੇ ਤਾਂ ਬਹੁਤ ਸੁਣਿਆ ਸੀ, ਤੂੰ ਤਾਂ ਸਾਡਾ ਬੜਾ ਹੀ ਅੱਗੇ ਲਾ ਰੱਖਿਆ। ਹੈਮੀ ਮੈਂ ਤਾਂ ਆਪਦੇ ਵਿਆਹ ਤੇ ਡੈਡੀ ਨੂੰ ਬਰਾਤ ਤੇ ਜਮਾਂ ਨਹੀਂ ਲੈ ਕੇ ਜਾਣਾ। ਉਹ ਕਿਹੜਾ ਮੈਨੂੰ ਲੈ ਕੇ ਗਿਆ ਸੀ? ਹੈਮੀ ਜੇ ਬੰਦੇ ਨੇ ਵਿਆਹ ਕਰਾਉਣਾ ਨਾ ਆਪਦੇ ਤੋਂ ਵੱਡੀ ਕੁੜੀ ਨਾ ਕਰਾਵੇ। ਚੱਲ ਅਗਰ ਇਹ ਕੁੱਟ ਮਾਰ ਵੀ ਦੇਵੇ ਤਾਂ ਸਾਲੀ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ, ਚੱਲ ਵੱਡੀ ਸੀ ਸਮਝਾ। ਆਪਾਂ ਕੁੜੀ ਦੇਖਣ ਚੱਲੇ ਦਵਾ, ਕੁੜੀ ਵਾਲਿਆਂ ਦਾ ਤੇਰਾ ਮੂੰਹ ਦੇਖ ਕੇ ਬਾਅਦ ਚ ਮੁਕਰਨਾ, ਮੇਰਾ ਜੀ ਕਰਦਾ ਮੈਂ ਪਹਿਲਾਂ ਹੀ ਮੁਕਰ ਜਾ। ਹੈ ਮੈਂ ਵੀ ਰੋਟੀ ਖਾ ਲਾ। ਖਾ ਲਾ, ਤੇਰੇ ਕਿਹੜੇ ਮੇਰੇ ਕੋਲ ਦੰਦ ਪਏ ਆ। ਹਾਂ ਚੱਲ ਠੀਕ ਆ, ਡਾਕਟਰ ਦਾ ਫੋਨ ਸੀਗਾ, ਕਹਿੰਦਾ ਜੇ ਠੀਕ ਹੋਣਾ ਨਾ ਤੈਨੂੰ ਦਾਰੂ ਛੱਡਣੀ ਪਊਗੀ। ਅੱਛਾ ਚੱਲ ਮੰਮੀ ਮੈਂ ਸੋਚ ਲਿਆ। ਹਾਂ ਸ਼ੁਕਰ ਆ, ਚੱਲ ਦਾਰੂ ਤਾਂ ਛੱਡ ਦੂਗਾ। ਨਹੀਂ ਦਾਰੂ ਨਹੀਂ, ਆਪਾਂ ਡਾਕਟਰ ਹੀ ਛੱਡ ਦੇਣਾ, ਕੱਲ ਨੂੰ ਆਪਾਂ ਦੂਜੇ ਡਾਕਟਰ ਕੋਲ ਚੱਲਾਂਗੇ। ਮੰਮੀ ਤੂੰ ਕਿੱਧਰ ਚੱਲੀ ਸੂਟ ਲੈ ਕੇ? ਮੈਂ ਕਿਹਾ ਮੇਰਾ ਪੇਟ ਵਾਹ ਵੱਧ ਗਿਆ, ਆ ਸੂਟ ਨਾ ਚੱਕ ਕੇ ਗੋਏ ਵਾਲੀ ਦੇਵ ਨਹੀਂ। ਉਹ ਇੰਸਟਾ ਤੇ ਇੱਕ ਪੇਜ ਆ ਵੈਲਨੈਸ ਕੋਚ ਅਰਜਮੰਤ, ਉਹ 72 ਘੰਟੇ ਦੇ ਵਿੱਚ ਵੇਟ ਲੂਸ ਤੇ ਗੇਨ ਕਰ ਦਿੰਦੇ ਆ। ਹਾਂ ਉਹ ਵੀ ਬਿਨਾਂ ਮੈਡੀਸਿਨ ਤੇ ਬਿਨਾਂ ਜਿਮ ਤੋਂ। ਹਾਂ ਉਹਨਾਂ ਕੋਲ ਜਾਇਆ ਤੂੰ? ਆ ਲੈ ਫੜ ਫੇ ਤੂੰ ਸੂਟ ਮੇਰਾ, ਮੇਰਾ ਪੇਟ ਤਾਂ ਵਾਹ ਘਟ ਜਾਣਾ ਉਹਦੇ ਨਾਲ, ਤੇ ਤੇਰਾ ਵਾਹ ਵਧਿਆ, ਆ ਤੂੰ ਹੀ ਪਾ ਲਈ। ਆਇਓ ਜੀ ਮਾ। ਹੈਮੀ ਹਾਂ ਕਾਦੀ ਜ਼ਿੰਦਗੀ ਆ ਪੈਂਚੋ, ਘੁੰਡ ਚੱਕਣ ਵਾਲੀ ਉਮਰ ਚ ਖਾਦ ਵਾਲੇ ਗੱਟੇ ਚ ਕੀ ਵਰਦੇ ਆ। ਹੈਵੇ ਹਾਂ ਤੂੰ ਸਕੂਲੇ ਕਿਉਂ ਨਹੀਂ ਜਾਂਦਾ? ਉਹ ਮੈਂ ਤਾਂ ਰੋਜ਼ ਜਾਣਾ, ਹੁਣ ਰੋਜ਼ ਹੀ ਭਜਾ ਦਿੰਦੇ ਆ। ਕਿਆ? ਉਹ ਕਹਿੰਦੇ ਤੇਰਾ ਕੁੜੀਆਂ ਸਕੂਲੇ ਕੀ ਕੰਮ ਆ। ਹੈਮੀ ਹਾਂ 14 ਫਰਵਰੀ ਨੂੰ ਕੀ ਆ? ਤੇਰੀ ਗਰਲ ਫਰੈਂਡ ਹੈਗੀ? ਨਹੀਂ ਤੇਰੇ ਲਈ ਤਾਂ ਫੇਰ ਮੰਗਲਵਾਰ ਹੀ ਆ। ਆਇਓ ਜੀ ਮਾ।